So here I'm back again with chapter number 2 of English. ठीक है. So ਪਿਛਲੀ ਵੀਡੀਓ ਵਿੱਚ ਅਸੀਂ ਡਿਸਕਸ ਕੀਤਾ ਸੀਗਾ ਕਿ ਕਦੋਂ ਮਤਲਬ ਉਹਨਾਂ ਨੂੰ ਕਿੱਦਾਂ ਫਸਟ ਬਲੈਕ ਪ੍ਰੈਜ਼ੀਡੈਂਟ ਬਣਾਇਆ ਗਿਆ ਤੇ ਉਹਨਾਂ ਦੀ ਸਪੀਚ ਬਾਰੇ ਡਿਸਕਸ ਕੀਤਾ ਸੀਗਾ, ਇਨੋਗ੍ਰੇਸ਼ਨ ਬਾਰੇ ਡਿਸਕਸ ਕੀਤਾ ਸੀਗਾ. ਹੁਣ ਉਹ ਤੋਂ ਹੀ ਕੰਟੀਨਿਊ ਕਰਾਂਗੇ ਕਿ ਜਦੋਂ ਉਹਨਾਂ ਨੂੰ ਪ੍ਰੈਜ਼ੀਡੈਂਟ ਬਣਾ ਦਿੱਤਾ ਗਿਆ ਉਸ ਤੋਂ ਬਾਅਦ ਦਾ ਸੀਨ. ਠੀਕ ਹੈ. A few moments later, we all lifted our eyes in awe as a spectacular array of South African jets, helicopters, and troop carriers rode in perfect formation over the Union buildings. So ਕਹਿੰਦੇ ਆ ਕਿ ਥੋੜ੍ਹੇ ਟਾਈਮ ਬਾਅਦ ਹੀ ਕਿ ਜਦੋਂ ਉਹਨਾਂ ਨੂੰ ਬਣਾਇਆ ਗਿਆ ਪ੍ਰੈਜ਼ੀਡੈਂਟ, ਥੋੜ੍ਹੇ ਟਾਈਮ ਬਾਅਦ ਹੀ ਅਸੀਂ ਸਾਰਿਆਂ ਨੇ ਆਪਣੀਆਂ ਅੱਖਾਂ ਅਸੀਂ ਸਾਰਿਆਂ ਨੇ ਉੱਪਰ ਵੇਖਣਾ ਸ਼ੁਰੂ ਕੀਤਾ ਆਲਵੇਜ਼ ਬਸ ਐਕਸਾਈਟਮੈਂਟ ਵਿੱਚ. ਠੀਕ ਹੈ. ਕਿਉਂ ਕੀਤਾ? ਕਿਉਂਕਿ ਇੱਕ ਸਪੈਕਟੈਕੂਲਰ ਐਰੇ ਹੋ ਕੇ ਹੁੰਦਾ ਐਨ ਇੰਪ੍ਰੈਸਿਵ ਡਿਸਪਲੇ. ਠੀਕ ਹੈ. ਇੱਕ ਇੰਪ੍ਰੈਸਿਵ ਡਿਸਪਲੇ, ਕਲਰਫੁਲ ਐਂਡ ਐਟਰੈਕਟਿਵ. ਇੱਕ ਡਿਸਪਲੇ ਸੀਗਾ ਕਾਹਦਾ? ਸਾਊਥ ਅਫਰੀਕਨ ਜੈਟਸ ਦਾ, ਹੈਲੀਕਾਪਟਰਸ ਦਾ, ਟਰੂਪ ਕੈਰੀਅਰਸ ਦਾ. ਠੀਕ ਹੈ. ਸੋ ਦੇ ਆਲ ਰੋਡ ਇਨ ਪਰਫੈਕਟ ਫਾਰਮੇਸ਼ਨ ਆਫ ਦ ਯੂਨੀਅਨ ਬਿਲਡਿੰਗ. ਸੋ ਅਸੀਂ ਸਾਰੇ ਉਹਨਾਂ ਵੱਲ ਵੇਖ ਰਹੇ ਸੀਗੇ. ਇਟ ਵਾਸ ਨਾਟ ਓਨਲੀ ਅ ਡਿਸਪਲੇ ਆਫ ਪਿਨ ਪੁਆਇੰਟ ਪ੍ਰੈਸੀਸ਼ਨ and military force but a demonstration of the military's loyalty to democracy. ਸੋ ਕਹਿੰਦੇ ਕਿ ਇਹ ਸਿਰਫ ਮਤਲਬ ਇੱਕ ਡਿਸਪਲੇ, ਇਹ ਸਿਰਫ ਪਿਨ ਪੁਆਇੰਟ ਪ੍ਰੈਸੀਸ਼ਨ ਦਾ ਜਾਂ ਫਿਰ ਇੱਕ ਮਿਲਟਰੀ ਫੋਰਸ ਦਾ, ਠੀਕ ਹੈ, ਉਹਦਾ ਡਿਸਪਲੇ ਨਹੀਂ ਸੀਗਾ ਕਿ ਇਹ ਸਾਊਥ ਅਫਰੀਕਾ ਦੀ ਮਿਲਟਰੀ ਆ ਵਗੈਰਾ. ਇਹ ਸੀਗਾ ਕਿ ਇੱਕ ਡੈਮੋਨਸਟ੍ਰੇਸ਼ਨ ਸੀਗੀ ਮਿਲਟਰੀ ਦੀ ਲਾਇਲਟੀ ਟੂ ਡੈਮੋਕਰੇਸੀ, ਕਿ ਜਿਹੜੀ ਮਿਲਟਰੀ ਹੈ ਉਹ ਡੈਮੋਕਰੇਸੀ 'ਤੇ ਲੋਇਲ ਹੈ, ਡੈਮੋਕਰੇਸੀ ਦੇ ਅੰਦਰ ਹੀ ਚੱਲਦੀ ਹੈ. ਠੀਕ ਹੈ. ਇਹ ਸੀਗਾ ਟੂ ਅ ਨਿਊ ਗਵਰਨਮੈਂਟ ਦੈਟ ਹੈਡ ਬੀਨ ਫਰੀਲੀ ਐਂਡ ਫੇਅਰਲੀ ਇਲੈਕਟਿਡ, ਕਿ ਡੈਮੋਸਟ੍ਰੇਸ਼ਨ ਮਿਲਟਰੀ ਟੂ ਨਿਊ ਗਵਰਨਮੈਂਟ ਜਿਹੜੀ ਕਿ ਫਰੀਲੀ ਅਤੇ ਫੇਅਰਲੀ ਇਲੈਕਟ ਕੀਤੀ ਗਈ ਸੀ. ਓਨਲੀ ਮੂਮੈਂਟਸ ਬਿਫੋਰ, ਕਿ ਜਦੋਂ ਇਹ ਸਾਰਾ ਮਤਲਬ ਜੈਟਸ ਦਾ ਐਰੇ ਹੋਇਆ ਤਾਂ ਥੋੜ੍ਹੀ ਦੇਰ ਪਹਿਲਾਂ ਹੀ ਦ ਹਾਈਐਸਟ ਜਨਰਲਸ ਆਫ ਦ ਸਾਊਥ ਅਫਰੀਕਨ ਡਿਫੈਂਸ ਫੋਰਸ ਐਂਡ ਪੁਲਿਸ, their chests bedecked with ribbons and medals from days gone by, saluted me and pledged their loyalty. ਸੋ ਕਹਿੰਦੇ ਕਿ ਥੋੜ੍ਹੀ ਦੇਰ ਪਹਿਲਾਂ ਹੀ ਜਿਹੜੇ ਹਾਈਐਸਟ ਜਨਰਲ ਸੀਗੇ ਸਾਊਥ ਅਫਰੀਕਾ ਦੇ ਡਿਫੈਂਸ ਫੋਰਸ ਦੇ, ਠੀਕ ਹੈ, ਜਾਂ ਪੁਲਿਸ ਦੇ, ਅਤੇ ਜਿਨ੍ਹਾਂ ਦੀਆਂ ਮਤਲਬ ਛਾਤੀਆਂ ਉੱਪਰ ਰਿਬਨਸ ਕਾਫੀ ਸਾਰੇ ਲੱਗੇ ਹੋਏ ਸੀ, ਮੈਡਲਸ ਕਾਫੀ ਸਾਰੇ ਲੱਗੇ ਹੋਏ ਸੀਗੇ. ਠੀਕ ਹੈ. ਉਹਨਾਂ ਨੇ ਮੈਨੂੰ ਸਲਿਊਟ ਕੀਤਾ ਸੀਗਾ ਅਤੇ ਆਪਣੀ ਲੋਇਲਟੀ ਦਿਖਾਈ ਸੀਗੀ. ਠੀਕ ਹੈ. ਉਹਨਾਂ ਨੇ ਮੈਨੂੰ ਸਲਿਊਟ ਕੀਤਾ ਸੀ. ਆਈ ਵਾਜ਼ ਨਾਟ ਅਨਮਾਈਂਡਫੁਲ ਆਫ ਦ ਫੈਕਟ that not so many years before they would not have saluted but arrested me. ਠੀਕ ਹੈ. ਸੋ not mindful means conscious of ਜਾਂ aware of, ਕਿ ਮੈਂ ਇਸ ਗੱਲ ਦਾ ਧਿਆਨ ਨਹੀਂ ਦਿੱਤਾ ਸੀਗਾ ਕਿ ਮਤਲਬ ਥੋੜ੍ਹੇ ਸਾਲਾਂ ਪਹਿਲਾਂ ਹੀ ਇਹਨਾਂ ਜਿਹੜੇ ਇਹ ਵਾਲੇ ਜਿਹੜੇ ਸਾਡੇ ਸੀਗੇ ਜਨਰਲ ਸੀਗੇ, ਠੀਕ ਹੈ, ਇਹਨਾਂ ਨੇ ਮਤਲਬ ਮੈਨੂੰ ਸਲਿਊਟ ਨਹੀਂ ਸੀ ਕੀਤਾ ਪਰ ਮੈਨੂੰ ਅਰੈਸਟ ਕੀਤਾ ਸੀ. ਠੀਕ ਹੈ. ਕਿ ਕੁਛ ਸਾਲਾਂ ਪਹਿਲਾਂ ਹੀ ਇਹਨਾਂ ਨੇ ਮੈਨੂੰ ਸਲਿਊਟ ਨਹੀਂ ਸੀ ਪਰ ਅਰੈਸਟ ਕੀਤਾ ਸੀ. Finally, a chevron of Impala just left a smoke trail of the black, red, green, blue and gold of the new South African flag. ਕਹਿੰਦੇ ਕਿ ਫਿਰ ਫਾਈਨਲੀ ਬਾਅਦ ਕੀ ਹੋਇਆ, ਚੈਵਰੋਨ ਕੇ ਪੈਟਰਨ ਦਾ ਸ਼ੇਪ ਆਫ ਵੀ, ਇਸ ਤਰ੍ਹਾਂ ਦਾ ਮਤਲਬ ਇੰਪਾਲਾ ਜਿਹੜੇ ਹੈ, ਠੀਕ ਹੈ, ਇਹ ਉੱਥੋਂ ਦੇ ਜੈਟਸ ਹੈਗੇ ਆ. ਠੀਕ ਹੈ. ਸੋ ਇੰਪਾਲਾ ਜਿਹੜੇ ਕਿ ਇੱਦਾਂ ਵੀ ਸ਼ੇਪ ਵਿੱਚ ਉੱਡ ਰਹੇ ਸੀਗੇ. ਠੀਕ ਹੈ. ਦੇ ਲੈਫਟ ਸਮੋਕ ਟਰਾਇਲ, ਉਹਨਾਂ ਨੇ ਇੱਕ ਸਮੋਕ ਟਰਾਇਲ ਛੱਡਿਆ ਉਹਦਾ ਬਲੈਕ, ਰੈਡ, ਗ੍ਰੀਨ, ਬਲੂ ਐਂਡ ਗੋਲਡ ਇਹਨਾਂ ਕਲਰਸ ਦਾ. ਠੀਕ ਹੈ. ਜਿਹੜੇ ਕਿ ਨਵਾਂ ਸਾਊਥ ਅਫਰੀਕਨ ਫਲੈਗ ਬਣਾ ਰਹੇ ਸੀਗੇ, ਬਲੈਕ, ਰੈਡ, ਗ੍ਰੀਨ, ਬਲੂ ਐਂਡ ਗੋਲਡ. ਠੀਕ ਹੈ. The day was symbolized for me by the playing of our two national anthems and the vision of white singing Nkosi Sikelel' I Africa and black singing Die Stem, the old anthem of the Republic. ਸੋ ਕਹਿੰਦੇ ਕਿ ਉਹ ਦਿਨ ਮੇਰੇ ਵਾਸਤੇ ਸਿੰਬਲਾਈਜ਼ ਸੀਗਾ ਕਿ ਉਸ ਦਿਨ ਮੈਨੂੰ ਇੱਕ ਚੀਜ਼ ਹਾਲੇ ਤੱਕ ਯਾਦ, ਮਤਲਬ ਉਸ ਦਿਨ ਦਾ ਮੈਨੂੰ ਇਹ ਇੱਕ ਸਿੰਬਲਾਈਜ਼ ਸੀਗਾ ਕਿੰਨਾ, ਕਿ ਉਦੋਂ ਦੋ ਨੈਸ਼ਨਲ ਐਂਥਮ ਬੋਲੇ ਗਏ ਸੀਗੇ. ਵਾਈਟਸ ਨੇ ਬੋਲਿਆ ਸੀਗਾ ਨਕੋਸੀ ਸਾਈਕਲੈਲ ਆਈ ਅਫਰੀਕਾ ਅਤੇ ਬਲੈਕਸ ਨੇ ਬੋਲਿਆ ਸੀਗਾ ਡਾਈ ਸਟੈਮ, ਜੋ ਕਿ ਰਿਪਬਲਿਕ ਦਾ ਪੁਰਾਣਾ ਐਂਥਮ ਸੀਗਾ. Although that they neither group knew the lyrics of the anthem they once despised had a very low opinion of, they would soon know the words by heart. ਕਹਿੰਦੇ ਕਿ ਉਸ ਦਿਨ ਦੋਨਾਂ ਗਰੁੱਪਸ ਨੂੰ ਹੀ, ਕਿਸੇ ਇੱਕ ਗਰੁੱਪ ਨੂੰ ਵੀ ਦੂਸਰੇ
ਗਰੁੱਪ ਦੇ ਲਿਰਿਕਸ ਦੂਸਰੇ ਗਰੁੱਪ ਦੇ ਐਂਥਮ ਦੇ ਲਿਰਿਕਸ ਬਾਰੇ ਪਤਾ ਨਹੀਂ ਸੀਗਾ ਕਿ ਮਤਲਬ ਉਹਨਾਂ ਨੂੰ ਕਾਫੀ ਲੋ ਓਪੀਨੀਅਨ ਸੀਗਾ ਉਸ ਚੀਜ਼ ਦਾ। ਪਰ ਉਹਨਾਂ ਨੂੰ ਸੂਨ ਕਿ ਹੁਣ ਜਿਵੇਂ ਇੱਕ ਨੋਨ ਰੇਸ਼ੀਅਲ ਗਵਰਨਮੈਂਟ ਬਣ ਗਈ ਸੀਗੀ, ਉਹਨਾਂ ਨੂੰ ਸੂਨ ਜਿਹੜੇ ਉਹ ਵਰਡਸ ਜਿਹੜੇ ਬਾਏ ਹਾਰਟ ਪਤਾ ਚੱਲ ਜਾਣਗੇ। ਮੀਨਸ ਕਿ ਉਹਨਾਂ ਵਿੱਚ ਪਿਆਰ ਵੱਧ ਜਾਏਗਾ ਹੁਣ, ਠੀਕ ਹੈ। ਪਹਿਲਾਂ ਮਤਲਬ ਉਹਨਾਂ ਨੂੰ ਕੁਛ ਪਤਾ ਵੀ ਨਹੀਂ ਸੀ ਹੁੰਦਾ ਅਤੇ ਹੁਣ ਉਹਨਾਂ 'ਚ ਪਿਆਰ ਵੱਧ ਜਾਏਗਾ। On the day of the inauguration, I was overwhelmed with the sense of history. ਸੋ ਇਹਦਾ ਵੀ ਸੀਗਾ ਉੱਪਰ ਮਤਲਬ ਕਿ ਇਨੋਗ੍ਰੇਸ਼ਨ ਵਾਲੇ ਦਿਨ ਮਤਲਬ ਮੈਨੂੰ ਆਪਣਾ ਪਾਸਟ ਯਾਦ ਆ ਰਿਹਾ ਸੀਗਾ, ਠੀਕ ਹੈ। ਇੱਕ ਲਿਖਿਆ ਹੈ with the overwhelmed with the sense of history, ਇਹਦਾ ਮਤਲਬ ਹੈ ਕਿ feel deeply emotional remembering and understanding all the past events that have led up to the moment, ਕਿ ਹੁਣ ਉਹ ਸਾਰੇ ਪਾਸਟ ਇਵੈਂਟਸ ਨੂੰ ਯਾਦ ਕਰ ਰਹੇ ਸੀਗੇ ਜਿਨ੍ਹਾਂ ਨਾਲ ਉਹ ਇਨੋਗ੍ਰੇਸ਼ਨ ਦਾ ਦਿਨ ਆਇਆ ਸੀਗਾ, ਠੀਕ ਹੈ। ਕਹਿੰਦੇ ਕਿ on the day of the inauguration I was overwhelmed with the sense of history in the first decade of the 20th century. The 20th century ਵਿੱਚ first decade, ਠੀਕ ਹੈ, ਉਦੋਂ ਤੇ a few years after the bitter Anglo-Boer War and before my own birth. ਕਹਿੰਦੇ ਕਿ ਜਦੋਂ ਐਂਗਲੋ ਬੋਇਰ ਵਾਰ ਹੋਈ ਸੀ ਅਤੇ ਉਹ ਤੋਂ ਥੋੜ੍ਹੇ ਸਾਲਾਂ ਬਾਅਦ ਅਤੇ ਮੇਰੇ ਬਰਥ ਹੋਣ ਤੋਂ ਪਹਿਲਾਂ ਜਿਹੜੇ ਵਾਈਟ ਸਕਿਨ ਪੀਪਲ ਆਫ ਸਾਊਥ ਅਫਰੀਕਾ passed up their differences and erected a system of racial domination against the dark skinned people of their own land. ਜਦੋਂ ਕੀ ਹੋਇਆ ਸੀ, ਜਿਹੜੇ ਵਾਈਟ ਸਕਿਨਡ ਪੀਪਲ ਸੀਗੇ ਨਾ, ਠੀਕ ਹੈ, ਉਹ ਸਾਊਥ ਅਫਰੀਕਾ ਦੇ, ਉਹਨਾਂ ਨੇ ਆਪਣੇ ਡਿਫਰੈਂਸਿਸ ਜਮਾਣੇ ਸ਼ੁਰੂ ਕਰਤੇ, ਠੀਕ ਹੈ, ਅਤੇ ਇੱਕ ਰੇਸ਼ੀਅਲ ਡੋਮੀਨੇਸ਼ਨ ਦਾ ਸਿਸਟਮ ਅਪਣਾਇਆ ਅਗੇਂਸਟ ਦ ਬਲੈਕ ਸਕਿਨ ਪੀਪਲ ਆਫ ਦੇਅਰ ਓਨ ਲੈਂਡ, ਕਿ ਉੱਥੋਂ ਦੇ ਲੈਂਡ ਦੇ ਲੋਕਾਂ ਉੱਪਰ ਉਹਨਾਂ ਨੇ ਆਪਣੀ ਜਿਹੜੀ ਹਕੂਮਤ ਜਤਾਉਣੀ ਸ਼ੁਰੂ ਕਰਤੀ। The structure they created formed the basis of one of the harshest, most inhuman societies the world has ever known. ਕਿ ਜਿਹੜਾ ਉਹਨਾਂ ਨੇ ਸਟਰਕਚਰ ਬਣਾਇਆ ਸੀਗਾ, ਠੀਕ ਹੈ, ਸੋ ਇਹ ਬੇਸਿਸ ਹੈ one of the harshest, ਕਾਫੀ ਜ਼ਿਆਦਾ harshest, most inhuman societies the world has ever known. Now in my last decade of the 20th century and my own 8th decade as a man, ਕਹਿੰਦੇ ਕਿ ਹੁਣ 20th century ਦੀ ਲਾਸਟ ਡਿਕੇਡ ਵਿੱਚ, ਠੀਕ ਹੈ, ਅਤੇ ਐਂਡ ਮਾਈ ਓਨ 8th decade as a man, ਠੀਕ ਹੈ, ਮਤਲਬ 1994 ਦੀ ਗੱਲ ਕਰ ਰਹੇ ਨੇ ਬੇਸਿਕਲੀ ਇੱਥੇ, ਠੀਕ ਹੈ, ਐਂਡ ਮਾਈ ਓਨ 8th decade as a man, ਮਤਲਬ ਉਹ ਇੱਥੇ 80 years ਦੇ ਨੇ। That system had been overturned forever and replaced by one that recognized the rights and freedoms of all peoples regardless of the color of their skin. ਹੁਣ ਕਹਿੰਦੇ ਕਿ ਉਹ ਸਿਸਟਮ ਜਿਹੜਾ ਸੀਗਾ ਹੁਣ ਉਹ ਸਿਸਟਮ ਟੋਟਲੀ ਚੇਂਜ ਹੋ ਚੁੱਕਿਆ ਸੀਗਾ, ਠੀਕ ਹੈ, ਅਤੇ ਰਿਪਲੇਸ ਹੋ ਚੁੱਕਿਆ ਸੀਗਾ ਉਹਦੇ ਨਾਲ ਜਿਹੜਾ ਕਿ ਸਾਰੇ ਲੋਕਾਂ ਦੇ ਰਾਈਟਸ ਅਤੇ ਫਰੀਡਮ ਰਿਕੋਗਨਾਈਜ਼ ਕਰੇ ਰਿਗਾਰਡਲੈਸ ਆਫ ਦੇਅਰ ਕਲਰ ਆਫ ਦੇਅਰ ਸਕਿਨ, ਬਿਨਾਂ ਉਹਨਾਂ ਦੇ ਸਕਿਨ ਕਲਰ ਨੂੰ ਦੇਖੇ। That day had come about through the unimaginable sacrifices of thousands of my people. ਹੁਣ ਕਹਿੰਦੇ ਕਿ ਉਹ ਦਿਨ ਇਸ ਲਈ ਆਇਆ ਸੀਗਾ ਕਿਉਂਕਿ ਕਾਫੀ ਜ਼ਿਆਦਾ ਬਹੁਤ ਅਨਇਮੈਜਨੇਬਲ ਸੈਕਰੀਫਾਈਸ ਹੋਏ ਸੀਗੇ, ਠੀਕ ਹੈ, thousands of my people whose suffering and courage can never be counted or repaid. ਕਿ ਉਹਨਾਂ ਲੋਕਾਂ, ਉਹ ਲੋਕ ਜਿਨ੍ਹਾਂ ਦੀ ਕਦੇ ਸਫਰਿੰਗ, ਠੀਕ ਹੈ, ਜਾਂ ਉਹਨਾਂ ਦਾ ਜਿਹੜੇ ਹਿੰਮਤ ਸੀਗਾ, ਹੌਸਲਾ ਸੀਗਾ, ਕਰੇਜ ਸੀਗੀ, ਉਹ ਕਦੀ ਵੀ ਕਾਊਂਟ ਨਹੀਂ ਸੀ ਹੋ ਸਕਦੀ, ਅਨਕਾਊਂਟੇਬਲ ਸੀਗੀ, ਜਾਂ ਰੀਪੇ ਨਹੀਂ ਸੀ ਹੋ ਸਕਦੀ। I felt that day, as I have on so many other days, that I was simply the sum of all those African patriots who had gone before me. ਕਿ ਮੈਂ ਉਸ ਦਿਨ ਇਹ ਮਹਿਸੂਸ ਕੀਤਾ, ਠੀਕ ਹੈ, ਕਿ ਮੈਂ ਕਾਫੀ ਦਿਨਾਂ ਨੂੰ ਇਹ ਮਹਿਸੂਸ ਕਰਦਾ ਸੀਗਾ ਕਿ ਮੈਂ ਸਿੰਪਲੀ ਜਿਹੜਾ ਵਾ ਉਹਨਾਂ ਸਾਰੇ ਅਫਰੀਕਨ ਪੈਟਰੋਇਟਸ, ਉਹਨਾਂ ਸਾਰੇ ਅਫਰੀਕਨ ਫਰੀਡਮ ਫਾਈਟਰਸ ਦਾ ਹਿੱਸਾ ਹੈਗਾ ਵਾ ਜਿਹੜੇ ਮੇਰੇ ਤੋਂ ਪਹਿਲਾਂ ਗੁਜ਼ਰ ਚੁੱਕੇ ਨੇ, ਜਿਨ੍ਹਾਂ ਦੇ ਫਰੀਡਮਸ ਕਰਕੇ ਹੀ ਅੱਜ ਦਾ ਦਿਨ ਆਇਆ ਵਾ, ਮੈਂ ਉਹਨਾਂ ਕਰਕੇ ਹੀ ਇੱਥੇ ਹੈਗਾ ਵਾ, ਠੀਕ ਹੈ। That long and noble line ended and now began again with me. ਉਹ ਲੰਬੀ ਸਾਰੀ ਨੋਬਲ ਲਾਈਨ ਖਤਮ ਹੋ ਚੁੱਕੀ ਹੈ ਅਤੇ ਉਹ ਫਿਰ ਮੇਰੇ ਤੋਂ ਸ਼ੁਰੂ ਹੋਏਗੀ। I was pained that I was not able to thank them and that they were not able to see what their sacrifices had wrought. ਸੋ ਕਹਿੰਦਾ ਕਿ ਮੈਨੂੰ ਇਹ ਇਸ ਗੱਲ ਦਾ ਦੁੱਖ ਸੀਗਾ ਕਿ ਮੈਂ ਉਹਨਾਂ ਸਾਰਿਆਂ ਨੂੰ ਥੈਂਕ ਯੂ ਨਹੀਂ ਕਰ ਪਾਇਆ, ਉਹਨਾਂ ਸਾਰਿਆਂ ਨੂੰ ਥੈਂਕ ਨਹੀਂ ਕਰ ਪਾਇਆ, ਅਤੇ ਉਹ ਇਹ ਵੇਖਣ ਦੇ ਕਾਬਿਲ ਨਹੀਂ ਹੈਗੇ ਕਿ ਉਹਨਾਂ ਦੇ ਸੈਕਰੀਫਾਈਸਿਸ ਨੇ ਕੀ ਅੰਜਾਮ ਲਿਆ ਤਾ ਵਾ,
ठीक है। डन और फ्रॉड का मतलब होंदा डन या अचीव्ड, ठीक है। इसकी कोडेड हैशन फॉर्मली वर्डेड है। The policy of apartheid created a deep and lasting wound in my country and my people। यानी कि apartheid ਦੀ policy ना, ठीक है, सो मेरी कंट्री विच मेरे पीपल विच काफ़ी डूंगा जख्म एक वाउंड ਜਿਹੜਾ ਸੀ ਉਹ ਕ੍ਰੀਏਟ ਹੋ ਗਿਆ ਸੀ। All of us will spend many years if not generations recovering from that profound hurt। ਕਹਿੰਦੇ ਕਿ ਹੁਣ ਸਾਨੂੰ ਸਾਰਿਆਂ ਨੂੰ ਕਾफ़ੀ ਸਾਲ ਲੱਗ ਜਾਣੇ ਸੀ, ਕਾफ़ੀ generations ਲੱਗ ਜਾਣੀਆਂ ਸੀ ਉਸ profound hurt ਨੂੰ recover ਕਰਦਾ। profound means deep and strong, but the decades of oppression and brutality had another unintended effect, and that was that it produced the Oliver Tambo's, the Walter Sisler, the Chief Luthulus, the Tadus, the Bram Fisters, the Roberts Subaquis of our time। मैनो ठीक है। ਕਹਿੰਦੇ ਕਿ ਪਰ ਉਹ ਜਿਹੜੇ ਜਿੰਨੇ ਵੀ ਉਹ ਸਾਲ ਗਏ ਓਪਰੇਸ਼ਨ ਦੇ, ਠੀਕ ਹੈ, ਜਾਂ ਬਰੂਟੈਲਿਟੀ ਦੇ, ਉਹਦੇ ਨਾਲ ਇੱਕ ਹੋਰ ਅਨਦਰ ਅਨਇੰਟੈਂਡਡ ਇਫੈਕਟ ਆਇਆ, ਠੀਕ ਹੈ। ਜਿੰਨੇ ਇਹੋ ਜਿਹੇ ਲੋਕ ਜਿਵੇਂ ਕਿ ਜਿਹੜੇ ਲੋਕ ਸੀ ਓਲੀਵਰ ਟੈਂਬਲ ਹੋ ਗਏ, ਵਾਲਟਰ ਸਿਸਲਸ, ਚੀਫ ਲਿਥਲਸ, ਯੂਸਫ ਟੈਡੂ, ਬ੍ਰਾਮ ਫਿਸਟਰਸ ਤੇ ਰੋਬਰਟ ਸੁਬਕਵੇਜ਼ ਵਰਗੇ ਜਿਹੜੇ ਆ ਲੋਕ ਉੱਤੋਂ ਆਏ। men of such extraordinary courage, wisdom and generosity that their life may never be known again। ਕਿ ਇਹੋ ਜਿਹੇ ਲੋਕ ਜਿਨ੍ਹਾਂ ਦਾ ਮਤਲਬ ਉਹਨਾਂ ਦਾ ਇੰਨਾ ਐਕਸਟਰਾਆਰਡੀਨਰੀ ਕਰੇਜ ਸੀਗਾ, ਐਕਸਟਰਾਆਰਡੀਨਰੀ ਵਿਜ਼ਡਮ ਸੀਗਾ, ਜਨਰੈਸਿਟੀ ਸੀਗੀ ਕਿ ਉਹਨਾਂ ਵਰਗੇ ਫਿਰ ਵੀ ਇਹੋ ਜਿਹੇ ਫਿਰ ਬੰਦੇ ਨਹੀਂ ਆ ਸਕਦੇ, ਕਿ ਉਹਨਾਂ ਵਰਗੇ ਫਿਰ ਨਹੀਂ ਪਤਾ ਕੀਤੇ ਜਾ ਸਕਦੇ। Perhaps it requires such depths of oppression to create such heights of character। ਕਿ ਕਹਿੰਦੇ ਕਿ ਹਾਂ ਇਸ ਵਾਸਤੇ ਮਤਲਬ ਇੰਨੇ ਜ਼ਿਆਦਾ ਓਪਰੇਸ਼ਨ ਦੀ ਡੈਪਥਸ ਵੀ ਚਾਹੀਦੀਆਂ ਨੇ ਕਿ ਜੇ ਇੰਨੇ ਜ਼ਿਆਦਾ ਕਰੈਕਟਰ ਦੀਆਂ ਤੁਹਾਨੂੰ ਹਾਈਟਸ ਕ੍ਰੀਏਟ ਕਰਨੀਆਂ ਨੇ ਅਤੇ ਉਨੀ ਜ਼ਿਆਦਾ ਓਪਰੇਸ਼ਨ ਵੀ ਹੋਣਾ ਚਾਹੀਦਾ, ਠੀਕ ਹੈ। It requires such depths of oppression to create such heights of character, ठीक है। This is the true। So my country is rich in the minerals and gems that lie beneath its soil, but I have always known that its greatest wealth is its people। So ਕਹਿੰਦਾ ਕਿ ਜਿਹੜੀ ਮੇਰੀ ਕੰਟਰੀ ਹੈ ਉਹ ਮਿਨਰਲਸ ਵਿੱਚ ਰਿਚ ਹੈ, ਠੀਕ ਹੈ, ਜੈਮਸ ਵਿੱਚ ਰਿਚ ਹੈ, ਜਿਹੜੇ ਕਿ ਸੋਇਲ ਦੇ ਥੱਲੇ ਲਾਏ ਕਰਦੇ ਨੇ। ਪਰ ਮੈਂ ਹਮੇਸ਼ਾ ਇਹ ਮਹਿਸੂਸ ਕੀਤਾ ਹੈ ਕਿ ਜਿਹੜੀ ਇਹਦੀ ਗ੍ਰੇਟੈਸਟ ਵੈਲਥ ਹੈ, ਇਹਦੀ ਸਭ ਤੋਂ ਵੱਡੀ ਜਿਹੜੀ ਵੈਲਥ ਹੈ ਉਹ ਹੈਗੇ ਇੱਥੋਂ ਦੇ ਲੋਕ। ਫਾਈਨਰ ਐਂਡ ਟਰੂਅਰ ਦੈਨ ਦ ਪਿਓਰੈਸਟ ਡਾਇਮੰਡਸ, ਜੋ ਕਿ ਮਤਲਬ ਫਾਈਨਰ ਨੇ, ਟਰੂਅਰ ਨੇ ਦੈਨ ਦ ਪਿਓਰੈਸਟ ਡਾਇਮੰਡਸ। It is from these comrades in the struggle that I learned the meaning of courage। ਕਹਿੰਦਾ ਕਿ ਮੈਂ ਇਹਨਾਂ ਲੋਕਾਂ ਤੋਂ ਹੀ, ਜਿਹੜੇ ਉੱਪਰ ਨਾਮ ਆਏ ਸੀ ਕਿ ਅਫਰੀਕਨ ਫਰੀਡਮ ਫਾਈਟਰਸ, ਸੋ ਇਹਨਾਂ ਤੋਂ ਹੀ ਇਹੋ ਜਿਹੇ ਲੋਕ ਹੈਗੇ ਨੇ ਜਿਨ੍ਹਾਂ ਤੋਂ ਮੈਂ ਕਰੇਜ ਦਾ ਮੀਨਿੰਗ, ਹਿੰਮਤ ਦਾ ਮੀਨਿੰਗ ਸਿੱਖਿਆ। Time and again I have seen men and women risk and give their lives for an idea। I have seen men stand up to attacks and torture without breaking, showing a strength and resilience that defies the imagination। ਸੋ ਕਹਿੰਦੇ ਆ ਕਿ ਫਿਰ ਤੋਂ ਮੈਂ ਮਤਲਬ ਵੂਮੈਨ ਨੂੰ ਦੇਖਿਆ ਜਿਹੜੇ ਰਿਸਕ ਕਰਦੇ ਨੇ ਆਪਣੀ ਲਾਈਫ ਦੇ ਦਿੰਦੇ ਨੇ ਫੋਰ ਅ ਪਰਟੀਕੂਲਰ ਆਈਡੀਆ। ਆਈ ਹੈਵ ਸੀਨ ਮੈਨ, ਮੈਂ ਮਤਲਬ ਲੋਕਾਂ ਨੂੰ ਵੇਖਿਆ ਕਿ ਖੜ੍ਹੇ ਹੁੰਦੇ ਨੇ, ਠੀਕ ਹੈ, ਅਟੈਕ ਕਰਦੇ ਨੇ, ਟਾਰਚਰ ਕਰਦੇ ਨੇ ਵਿਦਾਊਟ ਬ੍ਰੇਕਿੰਗ, showing a strength, ਇੱਕ strength show ਕਰਦੇ ਨੇ, resilience show ਕਰਦੇ ਨੇ। resilience means the ability to deal with any kind of hardship and recover from its effects that defies the imagination, ਜੋ ਕਿ ਸੋਚ ਦੇ ਬਾਹਰ ਹੈ। ਸੋ defies the imagination ਦਾ ਵੀ ਇੱਥੇ ਮੀਨਿੰਗ ਲਿਖਿਆ ਹੋਏਗਾ, ਠੀਕ ਹੈ, ਵੀ ਪੜ੍ਹ ਲੈਂਦੇ ਹਾਂ। ਹਾਂ ਦੇਖੋ, resilience that defies the imagination, ਕਿ a great ability almost unimaginable to remain unchanged by suffering and not losing hope, goodness or courage। I learned that courage was not the absence of fear but the triumph over it। ਲੇਕਿਨ ਮੈਂ ਇਹ ਸਿੱਖਿਆ ਕਿ ਜਿਹੜਾ ਹੌਸਲਾ ਹੁੰਦਾ ਨਾ, ਕਰੇਜ ਹੁੰਦਾ, ਠੀਕ ਹੈ, ਹਿੰਮਤ ਹੁੰਦੀ ਹੈ, ਇਹ ਨਹੀਂ ਹੁੰਦਾ ਕਿ ਤੁਹਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੁੰਦਾ। ਜਿਹੜੀ ਬਰੇਵਰੀ ਹੁੰਦੀ ਹੈ ਇਹ ਨਹੀਂ ਹੁੰਦਾ ਕਿ ਤੁਹਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ।
ਇਹ ਹੁੰਦਾ ਵਾ ਕਿ ਜੇ ਤੁਹਾਨੂੰ ਕਿਸੇ ਚੀਜ਼ ਦਾ ਡਰ ਹੈ ਤਾਂ ਤੁਸੀਂ ਉਹਦੇ ਉੱਪਰ ਜਿੱਤ ਹਾਸਿਲ ਕਰ ਲੈਂਦੇ ਹੋ ਕਿ ਤੁਹਾਨੂੰ ਅੱਗੇ ਤੋਂ ਉਸ ਚੀਜ਼ ਤੋਂ ਕਦੀ ਡਰ ਹੀ ਨਹੀਂ ਲੱਗੇਗਾ, ਠੀਕ ਹੈ। ਸੋ courage is not the meaning, not the absence of fear, but the triumph of it. The brave man is not he who does not feel afraid, but he who conquers that fear. ਕਿ ਗ੍ਰੇਟ ਮੈਨ ਉਹ ਨਹੀਂ ਹੈਗਾ ਜਿਹੜਾ ਕਿ ਮਤਲਬ ਜਿਹਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ, ਬਲਕਿ ਉਹ ਹੈਗਾ ਕਿ ਜੇ ਉਹਨੂੰ ਕੋਈ ਡਰ ਹੈਗਾ ਵੀ ਆ ਉਹਨੇ ਉਹਦੇ ਉੱਪਰ ਜਿੱਤ ਹਾਸਿਲ ਕੀਤੀ, ਠੀਕ ਹੈ। No one is born hating another person because of the color of his skin or his background or his religion. ਉਹਨਾਂ ਤੋਂ ਬਾਅਦ ਗੱਲ ਕਰਦੇ ਨੇ, ਠੀਕ ਹੈ। ਕਹਿੰਦੇ ਨੇ ਕਿ ਕੋਈ ਵੀ, ਠੀਕ ਹੈ, ਇੱਦਾਂ ਨਹੀਂ ਮਤਲਬ ਜੰਮਿਆ ਹੁੰਦਾ ਕਿ ਉਹ ਇੱਕ ਦੂਜੇ ਪਰਸਨ ਨੂੰ ਹੇਟ ਕਰੇ, ਠੀਕ ਹੈ। ਕਿਉਂ ਕਰੇ? ਕਿਉਂਕਿ ਉਹਦਾ ਸਕਿਨ ਕਲਰ ਡਿਫਰੈਂਟ ਹੈ, ਜਾਂ ਉਹਦੀ ਬੈਕਗਰਾਊਂਡ ਕੋਈ ਹੋਰ ਹੈ, ਜਾਂ ਉਹਦਾ ਰਿਲੀਜਨ ਕੋਈ ਹੋਰ ਹੈ। People must learn to hate, and if they can learn to hate, they can be taught to love, for love comes more naturally to the human heart than its opposite. ਹੁਣ ਕਹਿੰਦੇ ਆ ਕਿ ਕੋਈ ਵੀ ਇੱਦਾਂ ਦੇ ਨਹੀਂ ਜੰਮਿਆ ਹੁੰਦਾ ਕਿ ਜੰਮਦਾ ਹੀ ਉਹਨੂੰ ਹੁੰਦਾ ਵਾ ਕਿ ਮੈਂ ਜਿਹੜਾ ਬੰਦਾ ਹੈਗਾ ਉਹਨੂੰ ਹੇਟ ਕਰਨਾ, ਨਹੀਂ, ਉਹਨੂੰ ਸਿਖਾਇਆ ਜਾਂਦਾ ਵਾ ਕਿ ਤੂੰ ਇਹਨੂੰ ਹੇਟ ਕਰਨਾ। ਅਤੇ ਜੇ ਬੰਦਾ ਹੇਟ ਕਰਨਾ ਸਿੱਖ ਸਕਦਾ, ਉਹ ਪਿਆਰ ਕਰਨਾ ਵੀ ਸਿੱਖ ਸਕਦਾ। ਅਤੇ ਪਿਆਰ ਦੀ ਗੱਲ ਕਰੀਏ, ਇਹ ਹਿਊਮਨ ਹਾਰਟ ਵਿੱਚ ਜ਼ਿਆਦਾ ਨੈਚੁਰਲੀ ਅਤੇ ਜ਼ਿਆਦਾ ਈਜ਼ੀਲੀ ਆਉਂਦਾ, ਠੀਕ ਹੈ। ਸੋ even in the grimmest times in prison, when my comrades and I were pushed to our limits, I would see a glimmer of humanity in one of the guards, perhaps just for a second, but it was enough to reassure me and keep me going. So ਇੱਥੇ push to our limits ਲਿਖਿਆ ਹੋਇਆ, push to the last point in our ability to bear pain. ਮਤਲਬ ਸਾਨੂੰ ਆਪਣੀ ਲਿਮਿਟਸ ਤੱਕ ਪੂਰਾ ਪੁਸ਼ ਕੀਤਾ ਗਿਆ, ਠੀਕ ਹੈ। ਹੁਣ ਕਹਿੰਦੇ ਆ ਕਿ ਉਸ ਟਾਈਮ ਵਿੱਚ ਵੀ, ਉਹ ਸਭ ਤੋਂ ਖਰਾਬ ਟਾਈਮ ਵਿੱਚ ਵੀ, ਜਦੋਂ ਅਸੀਂ ਜੇਲ੍ਹ ਵਿੱਚ ਬੰਦ ਸੀਗੇ, ਠੀਕ ਹੈ, ਜਦੋਂ ਮੈਂ ਮੇਰੇ ਸਾਥੀ ਜੇਲ੍ਹ ਵਿੱਚ ਬੰਦ ਸੀਗੇ, ਵੀ ਆਰ ਪੁਸ਼ ਟੂ ਆਰ ਲਿਮਿਟਸ, ਠੀਕ ਹੈ। ਮੈਂ ਕਹਿੰਦਾ ਕਿ ਇੱਕ ਝਲਕ ਵੇਖ ਸਕਦਾ ਸੀ ਹਿਊਮੈਨਿਟੀ ਦੀ, ਕਿ ਉਹਨਾਂ ਇੱਕ ਗਾਰਡਸ ਵਿੱਚ ਮੈਂ ਇੱਕ ਹਿਊਮੈਨਿਟੀ ਦੀ ਝਲਕ ਵੇਖ ਸਕਦਾ ਸੀ, ਭਾਵੇਂ ਇੱਕ ਸੈਕਿੰਡ ਲਈ, ਪਰ ਉਹ ਮੇਰੇ ਵਾਸਤੇ ਇਨਫ ਸੀਗਾ, ਠੀਕ ਹੈ, ਕਿ ਮੈਂ ਆਪਣੇ ਆਪ ਨੂੰ ਰੀਅਸ਼ੋਰ ਕਰਕੇ ਰੱਖਾਂ, ਆਪਣੇ ਆਪ ਨੂੰ ਚਲਾਉਂਦਾ ਰਹਾਂ ਕਿ ਹਾਂ ਲੋਕਾਂ ਵਿੱਚ ਪਿਆਰ ਹੁੰਦਾ ਹੈ। ਬਟ ਇਟ ਵਾਸ man's goodness is a flame that can be hidden but never extinguished. ਹੁਣ ਇੱਕ ਆਦਮੀ ਦੀ ਚੰਗਾਈ ਇੱਕ ਇਹੋ ਜਿਹੀ ਫਲੇਮ ਹੈ ਜਿਹੜੀ ਲੁਕਾਈ ਜਾ ਸਕਦੀ ਹੈ ਪਰ ਕਦੀ ਵੀ ਖਤਮ ਨਹੀਂ ਹੋ ਸਕਦੀ। So this was for today's videos guys. Thanks for watching. The next chapter, the next remaining chapter I will see next video. Thanks for watching.